आओ दुआ करिए और उस तो बाद प्रभु दे वचन दे विच्चों देखिए कि खुदावंद ने जिहड़ा वचन सानू दिता उस दे विच जो साडे लई आत्मा दे लई खाणा ते पाणी रख्या उस दे नाल अपनी आत्मा नू खुराक दईए। और प्रभु जी मैं तेरा बहुत शुक्र करदा कि सचमुच तेरे वर्गा होर कोई है नहीं जो निमाणिया दे उत्ते रहम करदा, जो उन्हां दे उत्ते प्रभु जी अपनी वड्डी दया करदा जिन्हां कोल ना तां कोई भगती आ ना शक्ति आ, उन्हां नूं अपने संत बणाउंदा। उन्हां दे लई लिखिया गया धर्मी कौम संतां दा दल। और प्रभु जी ये तेरी ही बरकत आ, ये तेरी दया आ, तेरी दया तेरा रहम आ। तेरा शुक्र करदे हां तेरे पवित्र वचन दे लई प्रभु जी, जो कुछ तू मैनू बख्शिया खुदावंद वो मैं इत्थे लै के आया, पर तू सानू सारिआं नू दे उत्ते रहम करी कि जदों असीं ये वचन पढ़ीए तो इस दे विचों सानू परसनल खुराक मिले जो तेरी पवित्र आत्मा दे वल्लों सिर्फ साडे लई होए। अपने हर एक बच्चे दे उत्ते प्रभु जी रहम करी, हर एक दे नाल तू बणिआ रही, जो जो भी इस वचन नू सुन रिहा और साडे नाल पढ़ रिहा प्रभु जी उस हर एक जन दे उत्ते तेरा हाथ होए, पवित्र आत्मा दी हजूरी उस दे नाल होए। और प्रभु जी ये सब कुछ असी तेरे मिठे प्यारे यसु नाम च मंगते हैं, साढ़े उत्ते दया कर रहम कर और तेरे ही नाम च कहने हैं आमीन। मेरे नाल अफसियां दी पोथी दे विच आ जाओ, तुहानू मैं सारिआं नू हैंड आउट दित्ती आ जिस दे विच दो तरीके दे नाल असी प्रभु दे वचन नू देखांगे। एक तरीका जिहड़ा कि असी जिस दे नाल अज इस दी एक्सपोजिशन देखांगे इस एक पहले अध्याय दी, लेकिन अगर तुसी देखो इस दे नाल नाल मैं तुहानू एक होर टूल दिता आ जिस दे नाल तुहाडी मदद होएगी कि तुसी घर जाके अपनी परसनल बाइबल स्टडी भी कर सकोगे। इस टूल दी मदद दे नाल तुसी प्रभु दे वचन नू पूरी तरह खोल के देख सकोगे और होर गहराई दे नाल देख सकोगे। सो मेरी एहो ही तुहाडे अगे बेनती आ कि सिर्फ इत्थों प्रभु दे घरों एक चैप्टर नू सुन के ना चले जाए, इस नू घर जाके एक बारी जरूर पढ़ियो और उस दे नाल तुहानू इस किताब दे विच्चों बहुत बरकत मिलेगी। पिछले हफ्ते असी प्रभु दे वचन दे विच्चों ये देखिया सी कि अफसुस दी चर्च किहड़ी चर्च आ, जिस लई उसने खत लिखिया अफसियां नू, तां असी सब तो पहला अफसुस दी चर्च देखी कि अफसुस दी चर्च दे विच किहड़े गुण आ, किहड़ा रहम आ। और सानू पता लगा कि अफसुस दा एक ऐसी चर्च सीगी जिथे संत पॉल ने 3 साल रह के काम किया, 3 साल रह के उन्हां दे विच उन्हां नू प्रभु दा वचन सिखाया। अफसुस दी एक ऐसी चर्च सी जिस दे पहले 12 जड़े चुने गए पवित्र आत्मा उन्हां दे उत्ते उतरिया और उन्होंने अगम्मी वाक किते। अफसुस दी चर्च ऐसी चर्च सी जिथे प्रभु दे लोकां ने तो प्रचार किया, लेकिन बुरियां आत्मावां भी जिथे प्रचार कर दियां सी कि ये यसू दे लोक आ, ये यसू दे लोक आ। अफसुस दी चर्च दे विच जल असी देखिया तो ऐसी चर्च सी कि जिस वेले रेवोल्यूशंस दे विच प्रभु दे अपने बंदे जॉन नू खत लिखण दे लई किया ते सब तो पहला खत अफसुस दी चर्च नू गया। और उहदे विच असी यह देखिया कि अफसुस दी चर्च नू जिहड़े कॉन्सैप्ट संत पॉल उत्थे उन्हां नू दे के गया सी, जिहड़ियां चीज़ां जिहड़े हुक्म उन्हां नू दे के गया सी, उन्हां ने उन्हां हुक्मां दी पालणा कीती। उसने अफसुस दी चर्च ही एक ऐसी चर्च सी कि जिसले संत पॉल ने अपनी मशाल छड़ी आ, अपनी मशाल किसी के हाथ दे विच दित्ती आ, तो उसने अफसुस दे बजुर्गां दे हाथ दे विच दित्ती आ कि हुण इस दी संभाल तुसी करनी आ, हुण इस नू अगे लै के तुसी वधना, इस नू अगे लै के तुसी जाना। सो ये बड़ी प्यारी कलीसिया आ जिस दे बारे असी प्रभु दे वचन दे विचों पिछले हफ्ते देखिया। लेकिन हुण संत पॉल जेल दे विच आ और जेल दे विचों ये खत वो लिख रहा। अफसुस दी कलीसिया नू जिस वेले उसने
ਖਤ ਲਿਖਿਆ ਤੇ ਉਸ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰਭੂ ਸਾਨੂੰ ਕਿੰਨੀਆਂ ਚੀਜ਼ਾਂ ਸਿਖਾਏਗਾ ਜਿਸ ਦੇ ਨਾਲ ਅੱਜ ਸਾਡੀ ਜੋ ਅਸੀਂ ਚਰਚ ਬੈਠੇ ਹਾਂ ਇਸ ਦੀ ਮਦਦ ਹੋਏਗੀ, ਇਸ ਦੀ ਗਰੋਥ ਹੋਏਗੀ। ਇਜ਼ਨਟ ਦੈਟ ਅਮੇਜ਼ਿੰਗ ਕਿ ਇੱਕ ਚਰਚ ਨੂੰ ਇੱਕ ਖਤ ਲਿਖਿਆ ਗਿਆ ਕਿ ਅੱਜ ਉਹ ਖਤ ਪ੍ਰਭੂ ਦਾ ਵਚਨ ਕਹਿਲਾਉਂਦਾ। ਬੜੀ ਵੱਡੀ ਬਰਕਤ ਆ, ਇਸ ਖਤ ਦੀ ਬੜੀ ਵੱਡੀ ਬਰਕਤ ਆ। ਸੋ ਆਓ ਇਸ ਨੂੰ ਪੜ੍ਹੀਏ, ਇਸ ਦੇ ਵਿੱਚ ਦੇਖੀਏ ਕਿ ਪੌਲ ਉਹਨਾਂ ਦੇ ਬਾਰੇ ਔਰ ਸਾਡੇ ਬਾਰੇ ਕੀ ਕਹਿੰਦਾ ਪਿਆ, ਉਹਨਾਂ ਨੂੰ ਔਰ ਸਾਨੂੰ ਕਿਹੜੇ ਸਿਧਾਂਤ ਦੇ ਰਿਹਾ, ਉਹਨਾਂ ਨੂੰ ਔਰ ਅੱਜ ਸਾਨੂੰ ਕਿਹੜੀਆਂ ਚੀਜ਼ਾਂ ਦੇ ਵਿੱਚ ਵਧਣ ਦੇ ਲਈ ਕਹਿ ਰਿਹਾ ਔਰ ਕਿਹੜੀਆਂ ਚੀਜ਼ਾਂ ਦੇ ਵਿੱਚ ਘਟਣ ਦੇ ਲਈ ਕਹਿ ਰਿਹਾ। ਜਿਹੜਾ ਪਹਿਲੇ 3 ਚੈਪਟਰ ਆ ਇਹ ਵਿਸ਼ਵਾਸ ਆ ਕਿ ਆਪਣੇ ਵਿਸ਼ਵਾਸ ਨੂੰ ਕਿਸ ਤਰ੍ਹਾਂ ਦਾ ਰੱਖੋ। ਜਿਹੜੇ ਉਸ ਤੋਂ ਅਗਲੇ ਜਿਹੜੇ 3 ਚੈਪਟਰ ਆ ਉਹ ਕੰਮ, ਤੁਹਾਡੀਆਂ ਕੰਮਾਂ ਦੇ ਵਿੱਚ ਕੀ ਕੁਛ ਹੋਣਾ ਚਾਹੀਦਾ। ਸੋ ਆਓ ਸਭ ਤੋਂ ਪਹਿਲਾਂ ਇਸ ਚੀਜ਼ ਦੇ ਵੱਲ ਧਿਆਨ ਦੇਖੀਏ ਕਿ ਸਾਡਾ ਵਿਸ਼ਵਾਸ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਪ੍ਰਭੂ ਦੇ ਵਚਨ 'ਚ ਇਸ ਤਰ੍ਹਾਂ ਕਹਿੰਦਾ, ਪਾਲੂਸ ਦੇ ਵੱਲੋਂ ਜੋ ਪ੍ਰਭੂ ਦੀ ਇੱਛਾ ਦੇ ਨਾਲ ਯਸੂ ਮਸੀਹ ਦਾ ਸੰਦੇਸ਼ ਵਾਹਕ ਹੈ। ਸੋ ਉਹ ਕਿਹਦਾ ਸੰਦੇਸ਼ ਵਾਹਕ ਆ? ਪ੍ਰਭੂ ਯਸੂ ਦਾ। ਕਿਹਦੀ ਇੱਛਾ ਦੇ ਨਾਲ? ਬਾਪ ਦੀ ਇੱਛਾ ਦੇ ਨਾਲ। ਪੌਲੂਸ ਦੇ ਵੱਲੋਂ ਜੋ ਪਰਮੇਸ਼ੁਰ ਦੀ ਇੱਛਾ ਦੇ ਨਾਲ ਯਸੂ ਮਸੀਹ ਦਾ ਸੰਦੇਸ਼ ਵਾਹਕ ਹੈ, ਅਪਸੀਆਂ ਦੀ ਪਵਿੱਤਰ ਵਿਸ਼ਵਾਸ ਸੰਗਤ ਨੂੰ ਨਮਸਕਾਰ। ਸਾਡੇ ਪਰਮੇਸ਼ੁਰ ਪਿਤਾ ਅਤੇ ਪ੍ਰਭੂ ਯਸੂ ਦੇ ਵੱਲੋਂ ਤੁਹਾਨੂੰ ਕਿਰਪਾ ਅਤੇ ਸ਼ਾਂਤੀ ਮਿਲੇ। ਸਾਡੇ ਪ੍ਰਭੂ ਯਸੂ ਮਸੀਹ ਦੇ ਪਿਤਾ ਅਰਥਾਤ ਪਰਮੇਸ਼ੁਰ ਦਾ ਧੰਨਵਾਦ ਹੋਵੇ ਜਿਸ ਨੇ ਸਾਨੂੰ ਮਸੀਹ ਦੁਆਰਾ ਹਰ ਆਤਮਕ ਦਾਤ ਦਾ ਦਾਨ ਜੋ ਸਵਰਗ ਦੇ ਵਿੱਚ ਹੈ ਦਿੱਤਾ ਹੈ। ਇਜ਼ਨਟ ਦੈਟ ਅਮੇਜ਼ਿੰਗ? ਕਿੰਨੀ ਪਿਆਰੀ ਇਸ ਖਤ ਦੀ ਓਪਨਿੰਗ ਆ, ਕਿੰਨੀ ਪਿਆਰੀਆਂ ਚੀਜ਼ਾਂ ਸਾਡੇ ਕੋਲ ਪਹਿਲੀਆਂ 2 ਆਇਤਾਂ ਦੇ ਵਿੱਚ ਆ। ਸਭ ਤੋਂ ਪਹਿਲਾਂ ਪਰਮੇਸ਼ੁਰ ਦੀ ਇੱਛਾ ਦੇ ਨਾਲ ਤੁਸੀਂ ਚੁਣੇ ਗਏ ਆ, ਪਰਮੇਸ਼ੁਰ ਦੀ ਇੱਛਾ ਦੇ ਨਾਲ ਉਹ ਵਚਨ ਤੁਹਾਡੇ ਤੱਕ ਪਹੁੰਚ ਰਿਹਾ, ਪਰਮੇਸ਼ੁਰ ਦੀ ਇੱਛਾ ਦੇ ਨਾਲ ਇਹ ਵਚਨ ਜਿਹੜਾ ਤੁਹਾਡੇ ਹੱਥਾਂ ਦੇ ਵਿੱਚ ਆ, ਤੁਹਾਡੇ ਕੋਲ ਆ, ਪਰਮੇਸ਼ੁਰ ਦੀ ਇੱਛਾ ਦੇ ਨਾਲ ਇਹ ਪ੍ਰਭੂ ਯਸੂ ਮਸੀਹ ਦਾ ਸੰਦੇਸ਼ ਅੱਜ ਸਾਡੇ ਕੋਲ ਆ। ਔਰ ਦੂਸਰੀ ਸਭ ਤੋਂ ਵੱਡੀ ਚੀਜ਼, ਪ੍ਰਭੂ ਦੀ ਕਿਰਪਾ ਔਰ ਪ੍ਰਭੂ ਦੀ ਕਿਰਪਾ ਔਰ ਪ੍ਰਭੂ ਦੀ ਸ਼ਾਂਤੀ ਜੋ ਤੁਹਾਡੇ ਕੋਲ ਆ, ਜੋ ਮੇਰੇ ਕੋਲ ਆ, ਇਹ ਵਰਦਾਨ ਪ੍ਰਭੂ ਦਾ ਸਾਡੇ ਕੋਲ ਆ। ਦੇਖੋ ਪ੍ਰਭੂ ਤਾਂ ਕਹਿੰਦਾ, ਸਾਡੇ ਪ੍ਰਭੂ ਯਸੂ ਮਸੀਹ ਦੇ ਪਿਤਾ ਅਰਥਾਤ ਪਰਮੇਸ਼ੁਰ ਦਾ ਧੰਨਵਾਦ ਹੋਵੇ ਜਿਸ ਨੇ ਸਾਨੂੰ ਮਸੀਹ ਦੇ ਦੁਆਰਾ, ਸੰਦੇਸ਼ ਸਾਡੇ ਕੋਲ ਮਸੀਹ ਦਾ ਆ, ਜੋ ਕੁਛ ਸਾਨੂੰ ਮਿਲਣਾ ਉਹ ਵੀ ਮਸੀਹ ਦੇ ਦੁਆਰਾ ਹੀ ਮਿਲਣਾ, ਉਸੇ ਖਜ਼ਾਨੇ ਦੇ ਵਿੱਚੋਂ ਸਾਰਾ ਕੁਛ ਮਿਲਣਾ। ਉਹਨੇ ਕਹਿੰਦਾ ਉਸਨੇ ਆਤਮਕ ਦਾਤ ਦਾ ਦਾਨ ਸਾਨੂੰ ਦਿੱਤਾ। ਇਹ ਜੋ ਵੀ ਸਾਡੇ ਕੋਲ ਦਾਤਾਂ ਆ ਪ੍ਰਭੂ ਨੇ ਦਿੱਤੀਆਂ ਆ ਉਹਨਾਂ ਦਾ ਦਾਨ। ਲੇਕਿਨ ਆਓ ਅੱਗੇ ਵਧੀਏ, ਸੰਸਾਰ ਦੀ ਰਚਨਾ ਕਰਨ ਤੋਂ ਪਹਿਲਾਂ ਹੀ ਉਸਨੇ ਸਾਨੂੰ ਮਸੀਹ ਦੇ ਵਿੱਚ ਚੁਣ ਲਿਆ ਕਿ ਅਸੀਂ ਉਸਦੇ ਸਾਹਮਣੇ ਪਵਿੱਤਰ ਅਤੇ ਨੇ ਕਲੰਕ ਠਹਿਰੀਏ। ਸਾਡੇ ਨਾਲ ਆਪਣੇ ਪਿਆਰ ਦੇ ਕਾਰਨ ਉਸਨੇ ਵੱਖ ਕਰ ਲਿਆ ਕਿ ਅਸੀਂ ਯਸੂ ਮਸੀਹ ਦੇ ਦੁਆਰਾ ਉਸਦੀ ਗੋਦ ਦੀ ਸੰਤਾਨ ਬਣ ਜਾਈਏ। ਇਹ ਸਭ ਉਸਦੀ ਆਪਣੀ ਖੁਸ਼ੀ ਅਤੇ ਇੱਛਾ ਦੇ ਕਾਰਨ ਹੋਇਆ। ਮੈਨ ਓ ਮੈਨ, ਸੰਸਾਰ ਦੀ ਰਚਨਾ ਕਰਨ ਤੋਂ ਪਹਿਲਾਂ, ਨੀਹਾਂ ਰੱਖਣ ਤੋਂ ਪਹਿਲਾਂ, ਇਹ ਜੋ ਕੁਛ ਅਸੀਂ ਦੇਖ ਰਹੇ ਹਾਂ, ਜਿਸ ਦੇ ਉੱਤੇ ਬੈਠੇ ਹਾਂ, ਜਿਸ ਦੇ ਉੱਤੇ ਤੁਰਦੇ ਪਏ ਹਾਂ, ਜੋ ਕੁਛ ਅੱਖਾਂ ਦੇ ਨਾਲ ਦੇਖ ਸਕਦੇ ਹਾਂ, ਜੋ ਕੁਛ ਕੰਨਾਂ ਦੇ ਨਾਲ ਸੁਣ ਸਕਦੇ ਹਾਂ, ਇਹਨਾਂ ਸਾਰੀਆਂ ਚੀਜ਼ਾਂ ਦੀ ਰਚਨਾ ਕਰਨ ਤੋਂ ਪਹਿਲਾਂ ਉਸਨੂੰ ਪਤਾ ਸੀ ਕਿ ਮੈਂ ਹੁਸ਼ਿਆਰ ਨੂੰ ਆਪਣੇ ਲਈ ਚੁਣ ਲਿਆ, ਮੈਂ ਰਮਨ ਨੂੰ ਆਪਣੇ ਲਈ ਚੁਣ ਲਿਆ, ਮੈਂ ਲਖਵੀਰ ਨੂੰ ਆਪਣੇ ਲਈ ਚੁਣ ਲਿਆ। ਉਸਨੇ ਉਦੋਂ ਦਾ ਇਹ ਫੈਸਲਾ ਕੀਤਾ ਆ। ਸੋ ਸਾਨੂੰ ਉਸ ਫੈਸਲੇ ਦੀ ਕਦਰ ਕਿੰਨੀ ਕਰਨੀ ਚਾਹੀਦੀ ਆ। ਇਹ ਫੈਸਲਾ ਉਸਨੇ ਉਦੋਂ ਦਾ ਕੀਤਾ ਆ।
संसार की रचना करन तो पहला उसने सानू चुन लिया कि असी उसके सामने पवित्र अते नेक कलंक ठहरीए। इज़न्ट दैट अमेजिंग? कादे लई फिर गल वापस हो दया ते शांति, अपनी दया और अपनी शांति दे कारण, अपने रहम दे कारण, अपने प्यार दे कारण। देखो प्रभु दे वचन दी वख कर लिया कि असी यीशु मसीह द्वारा उसकी गोद की संतान बन जाइए, ये सब उसकी अपनी खुशी अते इच्छा दे कारण होया। उसने ये कीता कि असी सच्चे मनो उसकी अत सुंदर दात दी जो सानू उसके प्यारे पुत्र दे विच मिली है वडियाई करिए। इज़न्ट दैट अमेजिंग? उसने ये इस करके किया कि असी सच्चे मनो उस दात दी, उस दात दी वडियाई करिए। दो हफ्ते पहला असी जिहड़ा प्रभु दे वचन दे विचों ये चीज़ देखी सी कि असी जिहड़ा प्रभु यीशु आ ये हालतां और हालातां दा दे नाल उसका कोई उसदे उसकी जगह का कोई मतलब नहीं बदल जाता। मेरी हालत की है, मेरी सेहत किदां दी आ, मेरी सेहत डाउन आ, मेरी सेहत अप, मेरे को धन दी बहुत ज़्यादा है, मेरे को धन दी घाट आ, इट हैज़ नथिंग टू डू विद दैट। उहदी जगह नहीं उहदे नाल घटदी। अगर शुक्रगुजारी इंसान ने बना के रखनी आ तो आह ही हिस्सा बहुत आ, इन्ना ही हिस्सा बहुत आ। देखो इस दे विच शुक्रगुजारी दे लई किन्नियां चीज़ां आ, किन्नियां चीज़ां आ। साडे विचों कोई मुक्ति पाउण दे योग नहीं गा, चाहे जिद्दां दे भी साडे काम आ, चाहे बहुत चंगे आ, जे चार गुण आ ते दो अवगुण भी नाल आ कि नहीं। कोई इंसान इत्थे अवगुण तो बगैर नहीं बैठा आ, एक भी नहीं। कोई अपने कम्मां दे नाल प्रभु दी हजूरी दे विच खड़ा नहीं हो सकता, ये उसका चुनाव आ, ये उसका चुनाव आ। जिसलिए असी प्रभु दे वचन दे विच अज सानू उस वैरी दे बारे दिखाया गया, शैतान दे बारे दिखाया गया, और उसने उसने अपना सिंघासन परमेश्वर दे सिंघासन तो भी उच्चा लाउणा चाहिया लेकिन वह डेग दिता गया। उसदे लई माफ़ी नहीं, उसदे लई माफ़ी नहीं, एंजलां दे लई माफ़ी नहीं हैगी। माफ़ी सिर्फ इंसान दे लई बनाई गई है। तुसीं वचन च कितें नहीं पढ़ते कि एंजल गाउंदे पए आ, दे नेवर सेंग, एंजल कदी नहीं गाउंदे। हमेशा ये कहा जाता कि फरिश्ते आए और उन्होंने क्या, दे नेवर सेंग। गीत सिर्फ असी गाने, गीत सिर्फ साडे मूँह च, असी अपने प्रभु लई गाउने आ, असी उसकी मुक्ति दे लई गाउने जिहड़ी उसने सानू बख्शी है, उस दया दे लई, उस चुनाव दे लई। देखो जे शुक्रगुजारी करनी होवे इत्थे कितना खुश आ, धरती दियां नीयां रखण तो पहला ही उसने सानू चुन लिया, उसने साडा नाम उस किताब दे विच रख लिया, सानू वक्खरे कर लिया और अपनी गोद दी संतान बना लिया, अपनी गोद की संतान बना लिया। अज साडे भरा ने जिहड़ा वचन पढ़िया प्रभु दे वचन दे विच्चों कि असी हुण कह उठदे हां कि अब्बा पिता, उसने व्यवस्था नूं पूरी करके, व्यवस्था का जिहड़ा नियम सी उसनूं पूरा करके, उसने सानू व्यवस्था तो एक पासे करके अपनी संतान बना लिया, अपनी किरपा के कारण सानू अपनी संतान बना लिया कि अज असी उसनूं बाप कह सकदे। यह चीज़ साढ़े भरा ने सानू याद कराई है और यह चीज़ इत्थे आ। हुण वो कहिंदा छेवीं आयत कहिंदा उसने ये किया कि असी सच्चे मनो, सच्चे मनो, सच्चे मनो उसकी अत सुंदर दात दी जो सानू उसने अप उसके प्यारे पुत्र दे विच मिली है वडियाई करिए। केड़ियां दातां जिहड़ियां सानू मिलियां? सब तो पहली जड़ी दात है मुक्ति, ये नहीं सी मिलनी, मुक्ति नहीं सी मिलनी। दुनिया दियां सारियां चीज़ां मिल जांदियां, सारियां ताकतां मिल जानियां सी, सारा धन भी मिल जाना सी। जो जो शैतान ने प्रभु यीशु नूं देण दी कोशिश कीती वो सब कुछ मिल जाना सी। उसने कहा सी दुनिया मैं तैनूं दिन्ना
प्रभु यीशु मसीह ने कह तू मेरे मोहरे चुक जा सारी दुनिया कितने नहीं प्रभु यीशु मसीह ने कहा तू झूठ बोलता तेरे तो है नहीं गी तेरे तो कोई दुनिया है नहीं गी कितने नहीं प्रभु यीशु ने कहा ही वॉज नॉट लाइंग मेरे मोहरे चुक जा मैं तेन दिना मैं तेन दिना एक बाइबल आ जिसन डेवल्स बाइबल कहा जाता डेवल्स बाइबल कहा जाता वो 160 गधे दियां स्किन्स जड़ियां हुंदियां उहदे उत्ते लिखी गई है और इन्हां नूं इस वेले यह पता किया जा रहा कि यह बाइबल किन्ने लिखी आ इतिहास यह दसदा पिया कि एक मंक ने अपनी आत्मा शैतान नूं बेच दित्ती सी उन्हें यह बाइबल सारी एक रात दे विच लिखी ਇਦਾਂ ਦੇ ਅਚੰਭੇ ਕੰਮ ਉਹ ਕਰ ਸਕਦਾ ਬਾਈਬਲ ਦੇ ਵਿੱਚ ਲਿਖਿਆ ਕਿ ਪੱਥਰ ਬੋਲਣਗੇ ਸ਼ੈਤਾਨ ਪੱਥਰਾਂ ਨੂੰ ਬੁਲਾ ਦੇਗਾ ਮੂਰਤੀ ਬਣਾਏਗਾ ਔਰ ਮੂਰਤੀ ਬੋਲੇਗੀ ਔਰ ਮੂਰਤੀ ਕਹੇਗੀ ਕਿ ਇਹ ਆਏ ਦੇ ਮੋਹਰੇ ਚੁੱਕੋ ਮੂਰਤੀ ਇੱਦਾਂ ਦੇ ਫਿਰ ਕਿੱਥੇ ਜਾਵਾਂਗੇ ਲੇਕਿਨ ਅਗਰ ਅਸੀਂ ਉਹਨਾਂ ਦਾਤਾਂ ਦੀ ਜੋ ਪ੍ਰਭੂ ਨੇ ਸਾਨੂੰ ਦਿੱਤੀਆਂ ਆ ਅਗਰ ਉਹਨਾਂ ਵੱਲ ਧਿਆਨ ਕਰੀਏ ਸੱਚੇ ਮਨੋ ਮੁਕਤੀ ਦਾ ਸ਼ੁਕਰ ਕਰੀਏ ਜਿਹੜੀ ਕਦੀ ਮਿਲਣੀ ਨਹੀਂ ਸੀ ਸੱਚੇ ਮਨੋ ਇਸ ਚੀਜ਼ ਦਾ ਸ਼ੁਕਰਗੁਜ਼ਾਰ ਕਰੀਏ ਕਿ ਪ੍ਰਭੂ ਜੀ ਤੂੰ ਮੈਨੂੰ ਚੁਣਿਆ ਐਡੇ ਸ਼ਹਿਰ 'ਚੋਂ ਮੈਨੂੰ ਚੁਣਿਆ ਔਰ ਵੱਖਰੇ ਕੀਤਾ ਔਰ ਆਪਣੀ ਗੋਦ ਦੀ ਸੰਤਾਨ ਬਣਾਇਆ ਇਹਨਾਂ ਦਾਤਾਂ ਦੇ ਲਈ ਪ੍ਰਭੂ ਦਾ ਸ਼ੁਕਰ ਕਰੋ ਉਸ ਤੋਂ ਬਾਅਦ ਜਿਹੜੀਆਂ ਕੰਮ ਕਰਨ ਦੀਆਂ ਦਾਤਾਂ ਉਹਨੇ ਸਾਨੂੰ ਦਿੱਤੀਆਂ ਉਹਦੇ ਲਈ ਪ੍ਰਭੂ ਦਾ ਸ਼ੁਕਰ ਕਰੋ ਉਹਨਾਂ ਦੇ ਨਾਲ ਕੰਮ ਕਰਕੇ ਪ੍ਰਭੂ ਦੇ ਨਾਮ ਨੂੰ ਉੱਚਾ ਕਰੋ ਇਹ ਪ੍ਰਭੂ ਦਾ ਵਚਨ ਸਾਨੂੰ ਕਹਿ ਰਿਹਾ ਔਰ ਜਿਸ ਵੇਲੇ ਅਸੀਂ 7ਵੀਂ ਆਇਤ ਦੇ ਵਿੱਚ ਆਉਂਦੇ ਹਾਂ ਔਰ ਦੇਖੋ ਪ੍ਰਭੂ ਦਾ ਵਚਨ ਕੀ ਕਹਿੰਦਾ ਪਿਆ ਮਸੀਹ ਦੇ ਖੂਨ ਦੁਆਰਾ ਹੀ ਸਾਡੇ ਪਾਪ ਮਾਫ਼ ਹੋਏ ਹਨ ਅਤੇ ਸਾਨੂੰ ਮੁਕਤੀ ਮਿਲੀ ਹੈ ਮਸੀਹ ਦੇ खून द्वारा ही साढ़े पाप माफ होए हन अते सानू मुक्ति मिली है अगर साइड ते तुसी देखोगे साइड नोट दे विच जड़ी आयत लिखी है वह यसाया नबी दी एक पहला पाप उसकी 18वीं आयत आ और प्रभु दे वचन दे विच इस तरह लिखा कहिंदा प्रभु ने अगे कहा आओ हुण असी अपना फैसला करिए बेशक तुहाडे पापां दा रंग लाल भी क्यों ना होवे पर मैं उसनू बर्फ की तरह चिट्टे कर देवांगा बेशक ਉਹ ਬਹੁਤ ਹੀ ਗੂੜੇ ਲਾਲ ਵੀ ਕਿਉਂ ਨਾ ਹੋਣ ਮੈਂ ਫਿਰ ਵੀ ਉਹਨਾਂ ਨੂੰ ਚਿੱਟੀ ਉਹਨਾਂ ਦੇ ਵਾਂਗ ਚਿੱਟਾ ਕਰ ਦੇਵਾਂਗਾ ਸਾਰੇ ਖੂਨ ਜਿੰਨੇ ਵੀ ਖੂਨ ਆ ਦੁਨੀਆਂ ਦੇ ਵਿੱਚ ਦਾਗ ਲਾਉਂਦੇ ਆ ਜਿੰਨੇ ਵੀ ਖੂਨ ਇਸ ਦੁਨੀਆਂ ਦੇ ਵਿੱਚ ਆ ਨਾ ਉਹ ਦਾਗ ਲਾਉਂਦੇ ਆ ਖੂਨ ਦਾ ਦਾਗ ਲੱਥਦਾ ਨਹੀਂ ਲੇਕਿਨ ਮਸੀਹ ਦਾ ਖੂਨ ਇੱਕ ਐਸਾ ਆ ਜਿਹੜਾ ਦਾਗਾਂ ਨੂੰ ਧੋਂਦਾ ਮਸੀਹ ਯਸੂ ਦਾ ਖੂਨ ਐਸਾ ਆ ਜਿਹੜੇ ਲੱਗੇ ਹੋਏ ਦਾਗਾਂ ਨੂੰ ਧੋਂਦਾ ਆ ਉਸਨੇ ਸਾਡੇ ਤੋਂ ਉਹ ਦਾਗ ਧੋਤੇ ਆ ਇਸ ਕਰਕੇ ਸਾਡੇ ਕੋਲ ਮੁਕਤੀ ਆ ਪ੍ਰਭੂ ਦਾ ਵਚਨ ਦੇ ਵਿੱਚ ਉਹਨਾਂ ਨੂੰ ਯਾਦ ਕਰਾ ਰਿਹਾ ਕਿ ਉਸਦੀ ਕਿਰਪਾ ਕਿੰਨੀ ਮਹਾਨ ਹੈ ਜੋ ਉਸਨੇ ਸਾਨੂੰ ਬਹੁਤਾਤ ਮਾਤਰਾ ਦੇ ਵਿੱਚ ਦਿੱਤੀ ਹੈ ਉਸਨੇ ਆਪਣੀ ਪੂਰਨ ਸਮਝ ਅਤੇ ਬੁੱਧੀ ਦੇ ਨਾਲ ਆਪਣੀ ਗੁਪਤ ਇੱਛਾ ਦੇ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ ਕਿਹੜੀ ਇੱਛਾ ਅਰਥਾਤ ਆਪਣੇ ਮਸੀਹ ਦੇ ਵਿੱਚ ਪਹਿਲਾਂ ਹੀ ਕੀਤੇ ਗਏ ਫੈਸਲੇ ਦੇ ਬਾਰੇ ਮਸੀਹ ਦੇ ਵਿੱਚ ਕੀਤੇ ਗਏ ਫੈਸਲੇ ਦੇ ਬਾਰੇ ਕਿਹੜਾ ਫੈਸਲਾ ਫੈਸਲੇ ਦੇ ਬਾਰੇ ਉਹ ਇੱਛਾ ਇਹ ਹੈ ਕਿ ਉਸਦਾ ਮਿੱਥਿਆ ਸਮਾਂ ਆਉਣ 'ਤੇ ਸੰਸਾਰ ਦੀਆਂ ਸਭ ਚੀਜ਼ਾਂ ਅਰਥਾਤ ਸਵਰਗ ਅਤੇ ਧਰਤੀ ਦੀਆਂ ਮਸੀਹ ਦੇ ਵਿੱਚ ਇੱਕ ਹੋ ਜਾਣ ਮਸੀਹ ਵਿੱਚ ਹੀ ਅਸੀਂ ਪਰਮੇਸ਼ੁਰ ਦੇ ਹਰ ਚੀਜ਼ ਦੇ ਕੰਮ ਕਰ ਰਹੇ ਉਦੇਸ਼ ਨੂੰ ਅਨੁਸਾਰ ਚੁਣੇ ਗਏ ਹਾਂ ਇਹ ਵੀ ਪਰਮੇਸ਼ੁਰ ਦੀ ਦੈਵੀ ਯੋਜਨਾ ਅਤੇ ਇੱਛਾ ਦੇ ਆਧਾਰ 'ਤੇ ਹੋਇਆ ਹੈ ਅਤੇ ਇਹ ਇਸ ਲਈ ਹੋਇਆ ਹੈ ਕਿ ਅਸੀਂ ਜੋ ਪਹਿਲਾਂ ਹੀ ਮਸੀਹ 'ਤੇ ਆਪਣੀ ਆਸ਼ਾ ਰੱਖੇ ਹੋਏ ਸਾਂ ਉਸਦੀ ਮਹਿਮਾ ਅਤੇ ਵਡਿਆਈ ਦੇ ਕਾਰਨ ਬਣੀਏ ਗੱਲ ਫਿਰ ਉੱਥੇ ਹੀ ਮਹਿਮਾ ਅਤੇ ਵਡਿਆਈ ਦੇ ਉੱਤੇ ਮਹਿਮਾ ਔਰ ਵਡਿਆਈ ਦੇ ਲਈ ਉਸਨੇ ਸਾਨੂੰ ਚੁਣਿਆ ਆ ਮਹਿਮਾ ਔਰ ਵਡਿਆਈ ਦੇ ਲਈ ਉਸਨੇ ਸਾਨੂੰ ਵੱਖਰੇ ਕੀਤਾ
और वह गुप्त इच्छा, जिस गुप्त इच्छा के कारण असी चुने गए हैं, तुसी चुने गए हैं, और जिहड़ा भी इंसान वचन सुन रहा और उसके दिल दे ये कह रहा, उस दिल ये कह रहा कि दिस इज़ फॉर मी, ये मेरे लिए आ, मैनू इसकी जरूरत आ, दिस इज़ द टाइम, उस इंसान को प्रभु की हजूरी दे विच आ जाना चाहिए। गाड इज़ टाकिंग टू यू, प्रभु तुहाडे नाल तुहाडे कन्नां ताईं आवाज़ पहुँचा रहा, उस गुप्त इच्छा, उसका फैसला कि मैं इसनों चुनना, इसनों चुनना, इसनों चुनना, इसनों चुनना, अपनियां स्वर्गी दातां देनियां और मैं अपना काम करना। असी यसाया नबी दे विच पढ़ के हटे हाँ, प्रभु ने अग्गों कहा कि आओ असी अपना फैसला करिए। कौन अक्यूजर, साढ़े ते दोष कौन लाउंदा? शैतान का ना अक्यूजर भी है ना, वो दोष ला रहा, वो प्रभु दे घर खड़ा होकर दोष ला रहा, वो कहिंदा तू ला ला दोष, जिहड़ा काम मैं करना है ना उत्ते तू दोष नहीं ला सकता। और वो ये आ कि इसका सारे का सारा, इसका सारे का सारा पाप जिहड़ा तू दिखा रहा उसनू मैं अपने उपर चुक के उस पाप नू सज़ा दूंगा और अपने खून के नाल इसनू धोऊंगा। ये भावें पापों के नाल लाल भी क्यों ना हो, भावें काला भी क्यों ना पै चुका हो, भी मैं इसनू बर्फ ते उन वांगू चिट्टा करूँगा और तू देखेगा। ये प्रभु का वचन कह रहा और इस ये फैसला आ उसका, ये उसकी वड्डी दया आ जिसके वल संत पॉल इशारा करता पिया, उसकी योजना कि वह अपने लोगों नू वखरे करे, उन्होंने धोए, उन्होंने साफ करे, उन्होंने अपनिया दैवी जो प्रभु के घर के खजाने के विचों दाता आ वह उन्होंने बख्शे, उन्होंने दाता दे नाल अपने कम्मां दे नाल नहीं, उन्होंने दाता दे नाल वह प्रभु के नाम नू उच्चा करन और जो प्रभु आ उसकी वह वड्याई करन, उसकी वह वड्याई करन। उन्होंने दातों के बारे वह दाता केड़ियां केड़ियां असी अगले जिदा चैप्टर दे विच वधदे जावांगे, असी देखते जावांगे, लेकिन आओ मेरे नाल वर्स 13 देखो, 13वीं आयत, और उस दे विच देखो प्रभु ने साडे लई की रख्या। वर्स 13 उस दे विच लिखिया कि इसे तरह तुसीं भी मसीह दे सत दा संदेश सुनिया। हुण उह अफसुस दी कलीसिया दे नाल गल करदा पिया जिन्हां ने जिथे वह प्रभु दे वचन दा प्रचार करन गया सी। इसे तरह पिछों तुसी भी मसीह द्वारा सत दा संदेश सुनिया अर्थात अपनी मुक्ति दा शुभ समाचार, फिर तुसी मसीह ते विश्वास कीता अते ए सिद्ध कीता कि तुसी भी उस दे हो, अते इस तरह प्रतिज्ञा कीती होई पवित्र आत्मा दी मुहर अपने उत्ते लाई। पवित्र आत्मा दी कीती होई मुहर अपने उत्ते लाई, संदेश कान दे नाल सुनिया, दिल दे विच उस संदेश नू असैप्ट कीता और क्या आई एम योर्स, प्रभु ने अपनी जिंदगी दे विच स्वीकार किया, उस संदेश नू, उस शुभ समाचार नू अपनी जिंदगी दे विच स्वीकार किया और क्या मैं तेरा हाँ, मैं तेरा हाँ, और उसने पवित्र आत्मा दी मोहर साढ़े उत्ते लाई। वचन दसदा साढ़िया मथियां दे उत्ते गां, जिस रेवलेशन दे विच प्रभु ने मौका कदी दिता ते देखांगे साढ़िया मथियां दे उत्ते ओह मोहर लाई गई पवित्र आत्मा दी। ओ मोहर अपने उत्ते लाई, ए पवित्र आत्मा ही साढ़े अगे मिलन वाले विरसे दी प्रतिज्ञा है अते उस विच पूर्ण आजादी दी उसकी महिमा अते उस्तति होवे, उसकी महिमा अते उस्तति। देखो गल फिर उत्थे आ जांदी आ, दे डन नथिंग। अगर ध्यान दे नाल देखो तो इन्हां लोकां ने उस दे विच कुछ इन्ना नहीं कीता, सिर्फ वचन सुनिया और जिहड़ा जिन्हां दी धरती दियां नीयां रखण तों पहलां जिन्हां दा चुनाव हो चुका सी उह वचन ने उन्हां दे अंदर वास कीता। उह कहिंदा बीज सिटण वाला बीज लै के गया, उसने बीज दा छट्टा दिता, जिसलिए उसने बीज का छट्टा दिता तो कुछ एक दाने सगे जड़े पथरीली जमीन के उत्ते जा डिगे, कुछ रस्ते ते जा डिगे, कुछ कंडियां दे विच जा डिगे,
ਕੁਛ ਐਸੀ ਧਰਤੀ ਦੇ ਉੱਤੇ ਜਾ ਡਿੱਗੇ ਜਿਹੜੀ ਧਰਤੀ ਉਪਜਾਊ ਸੀ, ਜਿਹੜੀ ਧਰਤੀ ਉਪਜਾਊ ਸੀ। ਪਹਿਲਿਆਂ ਨੂੰ ਚਿੜੀਆਂ ਚੁੱਕ ਕੇ ਲੈ ਗਈਆਂ, ਦੂਸਰਿਆਂ ਨੂੰ ਦੂਸਰੇ ਉੱਗੇ, ਫਟਾਫਟ ਉੱਗੇ ਅਤੇ ਸੜ ਗਏ, ਤੀਸਰੇ ਉੱਗੇ ਤਾਂ ਸਹੀ ਪਰ ਕੰਡਿਆਂ ਨੇ ਘੇਰਾ ਪਾ ਲਿਆ, ਪਰ ਚੌਥਿਆਂ ਨੇ ਫਲ ਦਿੱਤਾ। ਬਈ ਕਿੱਦਾਂ ਦਾ ਇਹ ਕਿਸਾਨ ਆ, 75% ਜਿਸਨੇ ਬੀਜ ਖਰਾਬ ਕਰ ਦਿੱਤਾ, 75% ਆਪਣਾ ਬੀਜ ਜਿਸਨੇ ਖਰਾਬ ਕਰ ਦਿੱਤਾ, 25% ਰਸਤੇ 'ਚ ਡਿੱਗ ਗਿਆ, 25% ਉਹਦਾ ਕਿੰਨਾ ਪਥਰੀਲੀ ਧਰਤੀ ਦੇ ਉੱਤੇ ਡਿੱਗਿਆ, 25% ਉਹਦਾ ਕੰਡਿਆਂ 'ਤੇ ਡਿੱਗਿਆ, ਅਤੇ ਸਿਰਫ 25%। ਇਹ ਕਿੱਦਾਂ ਦਾ ਕਿਸਾਨ ਆ, ਅਜੀਬ ਗੱਲ ਆ ਨਾ। ਇਸੇ ਤਰ੍ਹਾਂ ਜਿਸਲੇ ਅਫਸੋਸ ਦੇ ਵਿੱਚ ਗਿਆ ਤਾਂ ਉਸਨੇ ਉਹ ਪ੍ਰਭੂ ਦਾ, ਫਿਰ ਦੱਸ ਦੇ ਕਿ ਇਹ ਬੀਜ ਹੈ ਪ੍ਰਭੂ ਦਾ ਵਚਨ। ਜਿਸ ਵੇਲੇ ਉਹ ਅਫਸੋਸ ਦੀ ਕਲੀਸਿਆ ਦੇ ਵਿੱਚ ਗਿਆ, ਜਿਸਲੇ ਅਫਸੋਸ ਦੇ ਇਲਾਕੇ ਦੇ ਵਿੱਚ ਗਿਆ, ਤਾਂ ਉਸਨੇ ਛੱਟਾ ਦਿੱਤਾ, ਸੰਤ ਪੌਲ ਨੇ ਬੀਜ ਦਾ ਛੱਟਾ ਦਿੱਤਾ। ਜਿਹੜੀ ਧਰਤੀ ਪ੍ਰਭੂ ਦੀ ਚੁਣੀ ਹੋਈ ਸੀ, ਜਿਹੜੇ ਲੋਕ ਪ੍ਰਭੂ ਦੇ ਚੁਣੇ ਹੋਏ ਸੀ, ਜਿਹੜੀ ਉਪਜਾਊ ਧਰਤੀ ਸੀ, ਉੱਥੇ ਜਾ ਕੇ ਬੀਜ ਡਿੱਗ ਗਿਆ। ਉਸ ਧਰਤੀ ਨੇ ਉਸ ਬੀਜ ਨੂੰ ਸਵੀਕਾਰ ਕੀਤਾ, ਉਹ ਬੀਜ ਉੱਗਿਆ ਔਰ ਫਲ ਦਿੰਦਾ ਪਿਆ। ਕਿੰਨਿਆਂ ਦੇ ਅੱਗੇ ਪ੍ਰਭੂ ਦਾ ਵਚਨ ਇੱਥੇ ਐਬਰਸਫੋਰਡ ਦੇ ਵਿੱਚ ਸੁੱਟਿਆ ਗਿਆ। ਲੇਕਿਨ ਕੁਛ ਆਪਣੀ ਦੁਨੀਆ ਦੇ ਵਿੱਚ ਸਾਨੂੰ ਪਤਾ, ਬਹੁਤ ਸਾਰੇ ਭੈਣ ਭਰਾ ਆਏ ਚਲੇ ਗਏ, ਕੁਛ ਤਾਂ ਕੋਈ ਅਸਰ ਹੀ ਨਹੀਂ ਹੋਇਆ। ਕੁਛ ਆਏ, ਉਹਨਾਂ ਨੇ ਪ੍ਰਭੂ ਦਾ ਵਚਨ ਫਟਾਫਟ ਲਿਆ, ਲੇਕਿਨ ਥੋੜ੍ਹਿਆਂ ਦਿਨਾਂ ਦੇ ਵਿੱਚ ਹੀ ਉਹ ਮੁਰਝਾ ਗਏ। ਕੁਛ ਆਏ ਜਿਨ੍ਹਾਂ ਨੂੰ ਦੁਨੀਆ ਮੁੜ ਕੇ ਖਿੱਚ ਕੇ ਲੈ ਗਈ ਆਪਣੇ ਵੱਲ, ਲੇਕਿਨ ਕੁਛ ਫਲ ਦਿੰਦੇ ਪਏ ਆ, ਫਲਦਾਰ ਆ। ਪ੍ਰਭੂ ਦਾ ਵਚਨ ਜਿਹਨਾਂ ਦੇ ਵਿੱਚੋਂ ਮੂੰਹ 'ਚ ਜਿਹਨਾਂ ਦੇ ਮੂੰਹ ਦੇ ਵਿੱਚੋਂ ਚੁਗਲੀਆਂ ਨਿਕਲਦੀਆਂ ਹੁੰਦੀਆਂ ਸੀਗੀਆਂ, ਅੱਜ ਉਹ ਪ੍ਰਭੂ ਦਾ ਵਚਨ ਸੁਣਾ ਰਹੇ ਆ, ਪ੍ਰਭੂ ਦਾ ਵਚਨ ਬੋਲਦੇ ਪਏ ਆ। ਸ਼ੁਕਰਗੁਜ਼ਾਰੀ ਦੇ ਵਿੱਚ ਅੱਜ ਅਸੀਂ 80% ਤੋਂ ਜ਼ਿਆਦਾ ਸਮਾਂ ਪ੍ਰਭੂ ਦਾ ਵਚਨ ਪੜ੍ਹਿਆ। ਇਹ ਹੈ ਫਲ। ਔਰ ਪ੍ਰਭੂ ਦਾ ਧੰਨ, ਉਸਦੇ ਨਾਂ ਨੂੰ ਧੰਨ ਕਹੋ, ਉਸਦੇ ਨਾਂ ਨੂੰ ਬਰਕਤ ਦਿਓ ਕਿ ਉਸਨੇ ਉਪਜਾਊ ਧਰਤੀ ਬਣਾ ਕੇ ਸਾਨੂੰ ਇੱਥੇ ਘੱਲਿਆ, ਤੁਹਾਨੂੰ ਇੱਥੇ ਘੱਲਿਆ, ਤੁਹਾਨੂੰ ਜਨਮ ਦਿੱਤਾ ਜਿਸਲੇ ਉਪਜਾਊ ਧਰਤੀ ਸੀ, ਉਪਜਾਊ ਧਰਤੀ ਸੀ। ਵਚਨ ਡਿੱਗ ਗਿਆ, ਵਚਨ ਡਿੱਗ ਗਿਆ, ਉਹ ਉੱਗਿਆ, ਉਹ ਫਲ ਲੈ ਕੇ ਆਉਂਦਾ। ਫਿਰ ਉਹ ਕਹਿ ਰਿਹਾ ਇਹ ਪਵਿੱਤਰ ਆਤਮਾ, ਉਸਨੇ ਆਪਣਾ ਆਤਮਾ ਦਿੱਤਾ ਜੋ ਸਾਡੀ ਸੰਭਾਲ ਕਰਦਾ ਪਿਆ, ਜੋ ਸਾਨੂੰ ਜਿਸ ਦੀ ਮੋਹਰ ਸਾਡੇ 'ਤੇ ਲਾਈ ਗਈ ਆ। ਔਰ ਅੱਗੇ ਮਿਲਣ ਵਾਲਾ ਵਿਰਸਾ ਉਹ ਦੱਸਦਾ ਪਿਆ, ਪਵਿੱਤਰ ਆਤਮਾ ਨੂੰ ਅੱਗੇ ਮਿਲਣ ਵਾਲਾ ਵਿਰਸਾ ਦੱਸਦਾ ਪਿਆ। ਕੀ ਆ ਕਿ ਜਿਸ ਵੇਲੇ ਵੀ ਤੁਸੀਂ ਕਿਸੇ ਦੇ ਘਰ ਜਾਂਦੇ ਆ, ਕਿਸੇ ਦੀ ਬੇਟੀ ਦੇਖਣ ਜਾਂਦੇ ਹਾਂ, ਤਾਂ ਤੁਸੀਂ ਉੱਥੇ ਸ਼ਗਨ ਪਾ ਕੇ ਆਉਂਦੇ ਆ ਕਿ ਨਹੀਂ, ਉਹਦੇ ਅੰਗੂਠੀ ਪਾ ਕੇ ਆਉਂਦੇ ਆ। ਅਤੇ ਉਹ ਕਦੀ ਨਹੀਂ ਇਹ ਦੱਸਦੀ ਕਿ ਇਹ ਅੰਗੂਠੀ ਮੈਨੂੰ ਇੱਥੋਂ ਡਿੱਗੀ ਪਈ ਲੱਭ ਗਈ ਸੀਗੀ ਤਾਂ ਮੈਂ ਪਾਈ ਹੋਵਾਂ। ਠੀਕ ਆ ਜੀ, ਕਿਸੇ ਨੇ ਕੋਈ ਪਾਈ ਹੋ, ਕਿਸੇ ਨੇ ਕੋਈ ਪਾਈ ਹੋ, ਮੈਂ ਇਹ ਪਾਈ ਹੋ। ਉਸ ਵੇਲੇ ਦੱਸਦੀ ਆ ਕਿ ਇਹ ਮੇਰੀ ਮੰਗਣੀ ਦੀ ਅੰਗੂਠੀ ਆ, ਦਿਸ ਇਜ਼ ਮਾਈ ਇੰਗੇਜਮੈਂਟ ਰਿੰਗ, ਇਟਸ ਵੈਰੀ ਸਪੈਸ਼ਲ ਰਿੰਗ। ਬਿਲਕੁਲ ਇਸੇ ਤਰ੍ਹਾਂ ਪਵਿੱਤਰ ਆਤਮਾ ਦਿੱਤਾ ਗਿਆ ਸਾਨੂੰ, ਦੁਲਹਨ ਕਿਹਾ ਗਿਆ ਮਸੀਹ ਦੀ। ਔਰ ਜਿਹੜਾ ਪਵਿੱਤਰ ਆਤਮਾ ਆ, ਇਹ ਸਾਨੂੰ ਦਿੱਤਾ ਗਿਆ ਮੰਗਣੀ ਦੇ ਤੌਰ ਦੇ ਉੱਤੇ। ਜਿਹੜੀ ਉਸਨੇ ਅੰਗੂਠੀ ਪਾਈ ਆ ਨਾ, ਉਹ ਪਵਿੱਤਰ ਆਤਮਾ ਦੀ ਪਾਈ ਆ। ਕਿੱਥੇ ਸਾਡੇ 'ਚ ਬੁਰੀਆਂ ਆਤਮਾਵਾਂ ਰਹਿੰਦੀਆਂ ਹੁੰਦੀਆਂ ਸੀ, ਕਿੱਥੇ ਬੁਰੀਆਂ ਆਤਮਾਵਾਂ ਦੇ ਸ਼ਿਕਾਰ ਸੀ, ਅੱਜ ਉਹ ਪਵਿੱਤਰ ਆਤਮਾ ਉਸਨੇ ਸਾਨੂੰ ਦਿੱਤਾ, ਜੋ ਇਸ ਦੀ ਨਿਸ਼ਾਨੀ ਆ। ਔਰ ਪ੍ਰਭੂ ਦੇ ਬਚਨ 'ਚ ਕਹਿੰਦਾ ਇਸੇ ਹੀ ਕਾਰਨ, 15ਵੀਂ ਆਇਤ 'ਚ ਕਹਿੰਦਾ ਇਸੇ ਹੀ ਕਾਰਨ ਜਦੋਂ ਮੈਂ ਯਿਸੂ ਮਸੀਹ ਅਤੇ ਤੁਹਾਡੇ ਵਿਸ਼ਵਾਸ ਅਤੇ ਪਰਮੇਸ਼ੁਰ ਦੇ ਲੋਕਾਂ ਵੱਲ ਤੁਹਾਡੇ ਪਿਆਰ ਦੇ ਬਾਰੇ ਸੁਣਿਆ ਹੈ, ਤਾਂ ਮੈਂ ਉਸ ਸਮੇਂ ਤੋਂ ਹੀ ਬਿਨਾਂ ਰੁਕੇ ਤੁਹਾਡੇ ਲਈ ਪਰਮੇਸ਼ੁਰ ਦਾ ਧੰਨਵਾਦ ਅਤੇ ਤੁਹਾਨੂੰ ਆਪਣੀਆਂ ਪ੍ਰਾਰਥਨਾਵਾਂ ਵਿੱਚ ਯਾਦ ਕਰਦਾ ਆ ਰਿਹਾ ਹਾਂ। ਮੇਰੀ ਪ੍ਰਾਰਥਨਾ ਹੈ ਕਿ ਪ੍ਰਤਾਪੀ ਪਿਤਾ ਜੋ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਰਮੇਸ਼ੁਰ ਹੈ, ਤੁਹਾਨੂੰ ਸਮਝ ਅਤੇ ਪ੍ਰਕਾਸ਼ ਦਾ ਆਤਮਾ ਦੇਵੇ ਕਿ ਤੁਸੀਂ ਉਸ ਨੂੰ ਜਾਣੋ। ਤੁਹਾਨੂੰ ਸਮਝ
ਔਰ ਪ੍ਰਕਾਸ਼ ਦਾ ਆਤਮਾ ਕਿ ਤੁਸੀਂ ਉਸ ਨੂੰ ਜਾਣੋ। ਤੁਸੀਂ ਉਹ ਜੁੜੀਆਂ ਸਾਰੀਆਂ ਚੀਜ਼ਾਂ ਅਸੀਂ ਪਿੱਛੇ ਪੜ੍ਹ ਕੇ ਹਟੇ ਹਾਂ, ਜੋ ਸਾਰੀਆਂ ਚੀਜ਼ਾਂ ਉਸਨੇ ਪਿੱਛੇ ਦੱਸੀਆਂ। ਸਾਡਾ ਚੁਣਾਵ ਸਾਨੂੰ ਵੱਖਰੇ ਕਰਨਾ, ਸਾਨੂੰ ਆਪਣੇ ਖੂਨ ਦੇ ਨਾਲ ਧੋਣਾ, ਸਾਨੂੰ ਮੁਕਤੀ ਦਾ ਦਾਨ ਦੇਣਾ, ਪਵਿੱਤਰ ਆਤਮਾ ਦੀ ਪ੍ਰਤਿਗਿਆ ਦੇਣੀ, ਪਵਿੱਤਰ ਆਤਮਾ ਦੀ ਮੋਹਰ ਲਾਉਣੀ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਝ ਸਕੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਾਣ ਸਕੋ। ਔਰ ਦੇਖੋ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ, ਕਹਿੰਦਾ ਮੇਰੀ ਪ੍ਰਾਰਥਨਾ ਹੈ ਕਿ ਤੁਹਾਡੇ ਮਨ ਦੀਆਂ ਅੰਦਰੂਨੀਆਂ ਅੱਖਾਂ ਖੁੱਲ੍ਹ ਜਾਣ ਕਿ ਤੁਸੀਂ ਉਸ ਆਸ਼ਾ ਨੂੰ ਜਾਣ ਸਕੋ ਜਿਸ ਦੇ ਲਈ ਤੁਸੀਂ ਬੁਲਾਏ ਗਏ ਹੋ। ਤੁਸੀਂ ਬੁਲਾਏ ਗਏ ਹੋ ਨਾ, ਪ੍ਰਭੂ ਨੇ ਅਗਰ ਇੱਕ ਗਰੁੱਪ ਨੂੰ ਜਾਂ ਇੱਕ ਲੋਕਾਂ ਦੇ ਝੁੰਡ ਨੂੰ ਆਪਣੇ ਲਈ ਚੁਣਿਆ ਹੋਵੇ, ਆਪਣੇ ਪੁੱਤਰ ਦੇ ਖੂਨ ਦੇ ਨਾਲ ਧੋਤਾ ਹੋਵੇ, ਆਪਣੀ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਵੇ, ਤਾਂ ਉਹਦਾ ਕੋਈ ਮਕਸਦ ਹੀ ਹੋਏਗਾ ਨਾ, ਉਸਦੇ ਪਿੱਛੇ ਕੋਈ ਕਾਰਨ ਹੀ ਹੋਏਗਾ ਨਾ, ਕੋਈ ਖਾਸ ਕਾਰਨ ਹੋਏਗਾ। ਕਹਿੰਦਾ ਤੁਸੀਂ ਉਸ ਖਾਸ ਚੀਜ਼ ਨੂੰ ਜਾਣ ਸਕੋ, ਉਸ ਖਾਸ ਚੀਜ਼ ਨੂੰ ਪਹੁੰਚਾਉਣ ਸਕੋ ਕਿ ਤੁਸੀਂ ਬੁਲਾਏ ਕਿਉਂ ਗਏ ਆ, ਤੁਸੀਂ ਵੱਖਰੇ ਕਿਉਂ ਕੀਤੇ ਗਏ ਆ। ਉਹ ਵਿਰਸਾ ਕਿੰਨਾ ਮਹਾਨ ਹੈ ਜਿਸ ਦੀ ਪ੍ਰਤਿਗਿਆ ਉਸਨੇ ਆਪਣੇ ਲੋਕਾਂ ਦੇ ਨਾਲ ਕੀਤੀ ਹੈ, ਕਿੰਨੀ ਉਸਦੀ ਮਹਾਨ ਸ਼ਕਤੀ ਹੈ ਜੋ ਅਸਾਂ ਵਿਸ਼ਵਾਸ ਕਰਨ ਵਾਲਿਆਂ ਦੇ ਵਿੱਚ ਕੰਮ ਕਰਦੀ ਹੈ। ਇਹੀ ਸ਼ਕਤੀ ਸਾਡਾ ਮਹਾਂਬਲ ਹੈ। ਇਸੇ ਸ਼ਕਤੀ ਦੁਆਰਾ ਉਸਨੇ ਮਸੀਹ ਨੂੰ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਕੀਤਾ ਅਤੇ ਸਵਰਗ ਦੇ ਵਿੱਚ ਉਸਨੂੰ ਆਪਣੇ ਸੱਜੇ ਹੱਥ ਵਿਰਾਜਮਾਨ ਕੀਤਾ ਹੈ। ਉਹੀ ਉਹ ਸਭ ਦੇ ਉੱਤੇ ਸ਼ਾਸਕਾਂ, ਅਧਿਕਾਰੀਆਂ, ਸ਼ਕਤੀਆਂ ਅਤੇ ਪ੍ਰਭੂਆਂ 'ਤੇ ਰਾਜ ਕਰਦਾ ਹੈ। ਉਸਦਾ ਨਾਂ ਸਭ ਨਾਵਾਂ 'ਤੇ ਤੋਂ ਨਾ ਕੇਵਲ ਇਸ ਯੁੱਗ ਵਿੱਚ ਬਲਕਿ ਆਉਣ ਵਾਲੇ ਯੁੱਗਾਂ ਦੇ ਵਿੱਚ ਵੀ ਉੱਚਾ ਹੈ। ਪਰਮੇਸ਼ਵਰ ਨੇ ਉਸਦੇ ਪੈਰਾਂ ਹੇਠ ਸਭ ਚੀਜ਼ਾਂ ਕਰ ਦਿੱਤੀਆਂ ਹਨ ਅਤੇ ਵਿਸ਼ਵਾਸ ਸੰਗਤ ਦਾ ਸਰਤਾਜ ਰੂਪ ਦੇ ਵਿੱਚ ਉਸਨੂੰ ਦੇ ਦਿੱਤਾ ਹੈ। ਵਿਸ਼ਵਾਸ ਸੰਗਤ ਉਸਦਾ ਸਰੀਰ ਹੈ, ਉਹੀ ਉਸ ਨੂੰ ਪੂਰਨ ਕਰਦਾ ਹੈ ਜੋ ਸਭ ਪੂਰਨ ਕਰਦਾ ਹੈ। ਵਚਨ ਦੇ ਵਿੱਚ ਉਹ ਸਾਨੂੰ ਇਹ ਕਹਿ ਰਿਹਾ ਕਿ ਸਾਡੀਆਂ ਅੰਦਰ ਦੀਆਂ ਅੱਖਾਂ ਖੁੱਲ੍ਹ ਜਾਣ, ਕਿ ਅਸੀਂ ਉਸ ਮਹਾਨ ਸ਼ਕਤੀ ਨੂੰ ਸਮਝ ਸਕੀਏ ਜਿਸ ਦੇ ਨਾਲ ਉਸਨੇ ਪ੍ਰਭੂ ਯਿਸੂ ਮਸੀਹ ਨੂੰ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਕੀਤਾ, ਮੁਰਦਿਆਂ ਦੇ ਵਿੱਚੋਂ ਜ਼ਿੰਦਾ। ਦੇਖੋ ਅਸੀਂ ਸਾਡਾ ਜਿਹੜਾ ਮਨ ਦੀਆਂ ਅੰਦਰਲੀਆਂ ਜਿਹੜੀਆਂ ਅੱਖਾਂ ਆ, ਕਿ ਅਸੀਂ ਉਸ ਤਾਕਤ ਨੂੰ ਜਾਣੀਏ ਜੋ ਪ੍ਰਭੂ ਨੇ ਸਾਡੇ ਉੱਤੇ ਨਿਸ਼ਾਵਰ ਕਰ ਦਿੱਤੀ ਹੈ, ਜੋ ਸਾਨੂੰ ਬਖਸ਼ ਦਿੱਤੀ ਹੈ, ਜੋ ਸਾਨੂੰ ਦੇ ਦਿੱਤੀ ਹੈ। ਉਹ ਕਹਿੰਦਾ ਇਹੋ ਹੀ ਮਹਾਨ ਸ਼ਕਤੀ ਅੱਜ ਤੁਹਾਡੇ ਅੰਦਰ ਕੰਮ ਕਰ ਰਹੀ ਹੈ। ਅਸੀਂ ਸਾਡੀ ਮੁਸੀਬਤ ਇਹ ਆ ਕਿ ਅਸੀਂ ਜਿਹੜੇ ਲੋਕ ਹਾਂ, ਅਸੀਂ ਉਸ ਜਿਹੜਾ ਸਾਡਾ ਬੈਗੇਜ ਆ, ਪਿਛਲਾ ਬੈਗੇਜ ਆ, ਕਿ ਅਸੀਂ ਆਦਮ ਪ੍ਰਸਤੀ, ਬੁੱਤ ਪ੍ਰਸਤੀ ਔਰ ਅਹਿਮ ਪ੍ਰਸਤੀ 'ਚੋਂ ਨਿਕਲ ਕੇ ਆਏ ਹਾਂ। ਇਹ ਬੈਗੇਜ ਬੜਾ ਭਾਰਾ ਆ ਔਰ ਇਹ ਬੈਗੇਜ ਜਿਹੜਾ ਆ, ਇਹੋ ਹੀ ਉਹ ਕੰਡੇ ਅਤੇ ਝਾੜੀਆਂ ਆ ਜਿਹੜੀਆਂ ਸਾਨੂੰ ਨੱਪ ਕੇ ਰੱਖਦੀਆਂ, ਸਾਨੂੰ ਪਿੱਛੇ ਰੱਖਦੀਆਂ। ਇਹੋ ਹੀ ਬੈਗੇਜ ਆ ਜਿਹੜਾ ਸਾਡਾ ਸਾਨੂੰ ਅੱਗੇ ਵਧਣ ਤੋਂ ਜਿਹੜਾ ਰੋਕਦਾ ਪਿਆ। ਸਾਨੂੰ ਪ੍ਰਭੂ ਦੇ ਅੱਗੇ ਇਹ ਬੇਨਤੀ ਕਰਨੀ ਚਾਹੀਦੀ ਕਿ ਪ੍ਰਭੂ ਜੀ ਮੇਰੀਆਂ ਅੱਖਾਂ ਖੋਲ੍ਹ ਕੇ ਮੈਂ ਉਸ ਚੀਜ਼ ਨੂੰ ਜਾਣ ਸਕਾਂ, ਉਸ ਸ਼ਕਤੀ ਨੂੰ, ਉਸ ਮਹਾਨ ਸ਼ਕਤੀ ਨੂੰ ਪਹਿਚਾਣ ਸਕਾਂ ਜਿਸ ਦੇ ਨਾਲ ਤੂੰ ਮਸੀਹ ਨੂੰ ਮੁਰਦਿਆਂ ਦੇ ਵਿੱਚੋਂ ਜ਼ਿੰਦਾ ਕੀਤਾ ਔਰ ਜੋ ਤੂੰ ਮੇਰੇ ਅੱਜ ਮੇਰੇ ਨਾਲ ਇਹਨਾਂ ਕੰਡਿਆਂ ਅਤੇ ਝਾੜੀਆਂ ਨੂੰ ਮੇਰੇ ਤੋਂ ਦੂਰ ਕਰ। ਸਾਨੂੰ ਅਸੀਂ ਪ੍ਰਭੂ ਨੇ ਇਸ ਕਰਕੇ ਚੁਣਿਆ ਕਿ ਅਸੀਂ ਬਾਹਰ ਜਾ ਕੇ ਉਹਨਾਂ ਲੋਕਾਂ ਦੇ ਲਈ ਦੁਆ ਕਰੀਏ ਜਿਹੜੇ ਯਿਸੂ ਨੂੰ ਨਹੀਂ ਜਾਣਦੇ। ਬਾਹਰ ਜਾ ਕੇ ਉਹਨਾਂ ਨੂੰ ਪ੍ਰਭੂ ਦੇ ਵਚਨ ਦੇ ਬਾਰੇ ਦੱਸੀਏ, ਜਿਹੜੇ ਪ੍ਰਭੂ ਦੇ ਵਚਨ ਨੂੰ, ਜਿਨ੍ਹਾਂ ਦੇ ਕੋਲ ਨਹੀਂ ਗਿਆ। ਸਾਨੂੰ ਕੀ ਪਤਾ ਜਿਹੜੀ ਧਰਤੀ ਜਿਹੜੀ ਉਪਜਾਊ ਆ ਉਹ ਕਿੱਥੇ ਕਿੱਥੇ ਬੈਠੀ ਆ, ਇਸ ਸ਼ਹਿਰ ਦੇ ਵਿੱਚ ਕੌਣ ਉਹ ਲੋਕ ਆ ਜਿਹੜੇ ਉਪਜਾਊ ਧਰਤੀ ਆ। ਸਾਰਿਆਂ ਦੇ ਅੰਦਰ ਬੀਜ ਨਹੀਂ ਉੱਗੇਗਾ, ਸਾਰੇ ਪ੍ਰਭੂ ਨੂੰ ਅਸੈਪਟ ਨਹੀਂ ਕਰਨਗੇ। ਉਹ ਹੀ ਪ੍ਰਭੂ ਨੂੰ ਅਸੈਪਟ ਕਰੇਗਾ ਜਿਹੜਾ ਉਹਦਾ ਚੁਣਿਆ ਆ। ਪਰ ਚੁਣਿਓ ਕਿੱਥੇ ਆ? ਉਸ ਮਹਾਂਸ਼ਕਤੀ ਦੇ ਨਾਲ ਜੋ ਸਾਨੂੰ ਦਿੱਤੀ ਗਈ,
ਉਹ ਪਵਿੱਤਰ ਆਤਮਾ ਜੋ ਸਾਨੂੰ ਦਿੱਤੀ ਗਈ, ਉਹ ਸੱਦਾ ਜੋ ਸਾਨੂੰ ਦਿੱਤਾ ਗਿਆ, ਉਹ ਵੱਖਰੇ ਕਰਨਾ ਜਿਸ ਦੇ ਲਈ ਅਸੀਂ ਬੁਲਾਏ ਗਏ ਹਾਂ, ਇਹ ਉਹ ਮਕਸਦ ਆ ਕਿ ਸਾਨੂੰ ਪ੍ਰਭੂ ਉਸ ਦੇ ਲਈ ਲੈ ਕੇ ਜਾਏ। ਇਹ ਦੁਆ ਕਰੋ, ਇਹ ਦੁਆ ਕਰੋ ਆਪਣੇ ਲਈ ਕਿ ਪ੍ਰਭੂ ਸਾਨੂੰ ਵਰਤੇ, ਅਸੀਂ ਕਿਤੇ ਉਹੀ ਬੁੱਤ ਪ੍ਰਸਤੀ, ਉਹੀ ਬਾਬਾ ਪ੍ਰਸਤੀ, ਉਹੀ ਅਹਿਮ ਪ੍ਰਸਤੀ ਲੈ ਕੇ ਇੱਥੇ ਪ੍ਰਭੂ ਦੇ ਘਰ 'ਚ ਨਾ ਕਿਤੇ ਬੈਠੇ ਰਹੀਏ। ਇਹ ਬਹੁਤ ਘਿਨਾਉਣੀ ਚੀਜ਼ ਆ, ਇਹ ਬਹੁਤ ਘਿਨਾਉਣੀ ਚੀਜ਼ ਆ, ਔਰ ਇਹ ਇੱਕ ਐਸੀ ਘਿਨਾਉਣੀ ਚੀਜ਼ ਆ ਜਿਸ ਵੇਲੇ ਖਾਸ ਕਰਕੇ ਮੈਂ ਹਿੰਦੁਸਤਾਨ ਜਾ ਕੇ ਦੇਖਿਆ ਕਿਸ ਤਰ੍ਹਾਂ ਪਾਸਵਾਨ ਲੋਕ ਬਾਬੇ ਬਣ ਕੇ ਬੈਠੇ ਹੋ, ਸੰਤ ਬਣ ਕੇ ਬੈਠੇ ਹੋ, ਔਰ ਕਲੀਸਿਆਵਾਂ ਉੱਥੇ ਦੀਆਂ ਉੱਥੇ ਹੀ ਆ, ਉਹ ਵਚਨ ਨਹੀਂ ਖੋਲਦੀਆਂ, ਵਚਨ ਨਹੀਂ ਪੜ੍ਹਦੀਆਂ, ਉਹ ਬਸ ਇਸ ਪਾਸਵਾਨ ਤੋਂ ਅਤੇ ਉਸ ਪਾਸਵਾਨ ਤੋਂ ਅਤੇ ਇਸ ਪਾਸਵਾਨ ਤੋਂ ਉਹ ਮੁੱਢ ਦੀਆਂ ਸਿੱਖਿਆਵਾਂ ਲਈ ਚਲੀਆਂ ਜਾਂਦੇ ਆ। ਉਹੀ ਮੁੱਢ ਦੀ ਬੋਤਲ ਹੱਥ 'ਚ ਫੜੀ ਹੋਊ ਆ, ਉਹ 'ਚ ਹੀ ਦੁੱਧ ਪਾਈ ਜਾਂਦੇ, ਉਹੀ ਪੀ ਜਾਂਦੇ, ਗਰੋਹ ਨਹੀਂ ਹੋ ਰਹੇ, ਵੱਧ ਨਹੀਂ ਰਹੇ, ਵੱਧ ਨਹੀਂ ਰਹੇ। ਅਗਰ ਇਸ ਮੁਸੀਬਤ ਦੇ ਵਿੱਚ ਬੈਠੇ ਹਾਂ ਤਾਂ ਪ੍ਰਭੂ ਮੇਰੀ ਦੁਆ ਇਹ ਹੈ ਕਿ ਪ੍ਰਭੂ ਸੱਚਮੁੱਚ ਕਲੀਸਿਆ ਦੀਆਂ ਅੰਦਰ ਦੀਆਂ ਅੱਖਾਂ ਖੋਲ੍ਹੇ, ਔਰ ਜਿਸ ਕੰਮ ਦੇ ਲਈ ਸਾਨੂੰ ਉਸਨੇ ਚੁਣਿਆ ਉਸ ਕੰਮ ਦੇ ਲਈ ਅਸੀਂ ਜਾਈਏ, ਉਸ ਕੰਮ ਦੇ ਲਈ ਜਾਈਏ, ਉਹ ਬਰਕਤ ਦੇਈਏ। ਪਰ ਸਭ ਤੋਂ ਜ਼ਿਆਦਾ ਜਿਹੜਾ ਅਸੀਂ ਪ੍ਰਭੂ ਦੇ ਵਚਨ ਦੇ ਵਿੱਚ ਅੱਜ ਦੇਖਦੇ ਹਾਂ ਉਹ ਇਹ ਆ ਕਿ ਪ੍ਰਭੂ ਯਿਸੂ ਮਸੀਹ ਜਿਸ ਮੁਰਦਿਆਂ ਦੇ ਵਿੱਚੋਂ, ਜਿਸ ਤਾਕਤ ਦੇ ਨਾਲ ਮੁਰਦਿਆਂ ਦੇ ਵਿੱਚੋਂ ਉਸ ਨੂੰ ਉਠਾਇਆ ਗਿਆ, ਉਹ ਤਾਕਤ ਅੱਜ ਸਾਡੇ ਨਾਲ, ਅੱਜ ਸਾਡੇ ਨਾਲ। ਨਾ ਕਰਮ ਨਾ ਕਰਤੂਤ, ਕੁਛ ਵੀ ਨਾ ਹੁੰਦਿਆਂ ਹੋਇਆਂ ਪ੍ਰਭੂ ਨੇ ਸਾਨੂੰ ਵੱਖਰੇ ਕੀਤਾ, ਉਸਨੇ ਸਾਡੇ 'ਤੇ ਆਪਣੀ ਪਵਿੱਤਰ ਆਤਮਾ ਦੀ ਮੋਹਰ ਲਾਈ, ਉਸਨੇ ਸਾਨੂੰ ਆਪਣੇ ਲੋਕ ਬਣਾਇਆ, ਉਸਨੇ ਸਾਨੂੰ ਆਪਣੀ ਬਰਕਤ ਦਿੱਤੀ ਆ। ਇਹ ਅਫਸੀਆਂ ਦਾ ਹਿੱਸਾ ਸਾਨੂੰ ਇਹ ਦੱਸਦਾ ਕਿ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਰੱਖੋ, ਇਹ ਸਾਰੀਆਂ ਚੀਜ਼ਾਂ ਜਾਣਦੇ ਹੋਏ, ਇਹ ਸਾਰੀਆਂ ਚੀਜ਼ਾਂ ਜਾਣਦੇ ਹੋਏ ਜੋ ਪ੍ਰਭੂ ਯਿਸੂ ਨੇ ਸਾਡੇ ਵਿੱਚ ਕੀਤੀਆਂ। ਪ੍ਰਭੂ ਦਾ ਨਾਂ, ਉਸ ਨਾਂ ਨੂੰ ਬਰਕਤ ਮਿਲੇ, ਉਸਦਾ ਨਾਮ ਉੱਚਾ ਰਹੇ, ਉਸਦਾ ਨਾਮ ਬਣਿਆ ਰਹੇ ਸਾਡੀ ਜ਼ਿੰਦਗੀ ਦੇ ਵਿੱਚ, ਔਰ ਜਿਨ੍ਹਾਂ ਕੰਮਾਂ ਦੇ ਲਈ ਪ੍ਰਭੂ ਨੇ ਸਾਨੂੰ ਵੱਖਰੇ ਕੀਤਾ ਉਹ ਕੰਮ ਸਾਡੀ ਜ਼ਿੰਦਗੀ ਦੇ ਵਿੱਚ ਹੋਣ। ਪ੍ਰਭੂ ਇਹ ਹੋਣ ਦਈ ਕਿ ਅਸੀਂ ਤੇਰਾ ਵਚਨ ਦੂਸਰਿਆਂ ਤੱਕ ਲੈ ਕੇ ਜਾਈਏ, ਜੋ ਗਿਫਟ ਤੂੰ ਸਾਨੂੰ ਦਿੱਤੇ ਆ ਪ੍ਰਭੂ ਜੀ ਉਹਨਾਂ ਨੂੰ ਅਸੀਂ ਵਰਤੀਏ, ਤਾਂ ਕਿ ਤੇਰਾ ਨਾਮ ਉੱਚਾ ਹੋਏ, ਸਾਡਾ ਮੂੰਹ ਹਮੇਸ਼ਾ ਸ਼ੁਕਰਗੁਜ਼ਾਰੀ ਦੇ ਲਈ ਖੁੱਲ੍ਹੇ, ਕਿਉਂਕਿ ਤੂੰ ਸਾਨੂੰ ਮੁਕਤੀ ਦਿੱਤੀ ਆ। ਅਸੀਂ ਸਾਰੀ ਦੁਨੀਆ ਦੇ ਧਨ ਦੇ ਨਾਲ, ਸਾਰੀ ਉਮਰ ਦੀ ਤਪੱਸਿਆ ਦੇ ਨਾਲ ਵੀ ਪ੍ਰਭੂ ਜੀ ਇਹ ਮੁਕਤੀ ਕੋਈ ਨਹੀਂ ਪ੍ਰਾਪਤ ਕਰ ਸਕਿਆ ਜੋ ਯਿਸੂ ਦੇ ਵਿੱਚ ਸਾਨੂੰ ਮਿਲਦੀ ਆ, ਜੋ ਯਿਸੂ 'ਚ ਸਾਨੂੰ ਮਿਲਦੀ ਆ। ਪ੍ਰਭੂ ਜੀ ਤੇਰਾ ਨਾਂ ਮੁਬਾਰਕ ਹੋਏ, ਤੇਰਾ ਨਾਂ ਧਨ ਹੋਏ, ਮਸੀਹ ਯਿਸੂ ਦੇ ਨਾਮ 'ਚ। ਆਮੇਨ। ਆਓ ਇੱਕ ਗੀਤ ਦੇ ਨਾਲ ਪ੍ਰਭੂ ਦੇ ਨਾਮ ਨੂੰ ਉੱਚਾ ਕਰੀਏ। ਪ੍ਰਭੂ ਜੀ ਤੇਰਾ ਸ਼ੁਕਰ ਕਰਦੇ ਹਾਂ ਤੇਰੇ ਨਾਮ ਦੇ ਲਈ, ਉਹ ਨਾਮ ਜਿਸ ਦਾ ਪ੍ਰਚਾਰਕ ਪ੍ਰਭੂ ਸੰਤ ਪੌਲ ਨੂੰ ਬਣਾ ਕੇ ਕੱਲਿਆ, ਅੱਜ ਉਹੀ ਨਾਮ ਤੂੰ ਸਾਡਿਆਂ ਹੱਥਾਂ ਦੇ ਵਿੱਚ ਦਿੱਤਾ, ਔਰ ਉਸਦੇ ਨਾਲ ਨਾਲ ਪ੍ਰਭੂ ਜੀ ਤੂੰ ਸਾਨੂੰ ਆਪਣਾ ਰਹਿਮ ਵੀ ਦਿੱਤਾ, ਆਪਣੀ ਦਇਆ ਦਿੱਤੀ, ਆਪਣੀ ਤਾਕਤ ਦਿੱਤੀ ਕਿ ਉਸ ਨਾਮ ਨੂੰ ਅਸੀਂ ਦੂਜਿਆਂ ਤੱਕ ਲੈ ਕੇ ਜਾਈਏ, ਤਾਂ ਕਿ ਤੇਰਾ ਨਾਮ ਇਸ ਯੁੱਗ ਵਿੱਚ ਨਹੀਂ ਬਲਕਿ ਆਉਣ ਵਾਲਿਆਂ ਯੁੱਗਾਂ ਦੇ ਵਿੱਚ ਵੀ ਧੰਨ ਹੋਏ ਔਰ ਉੱਚਾ ਹੋਏ। ਸਾਡੇ 'ਤੇ ਕਿਰਪਾ ਕਰ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਕਿ ਅਸੀਂ ਤੇਰੇ ਘਰ ਆਏ, ਤੇਰੀ ਹਜ਼ੂਰੀ ਦੇ ਲਈ ਜਿਸ ਦੇ ਨਾਲ ਤੂੰ ਸਾਨੂੰ ਘੇਰਾ ਪਾਇਆ, ਤੇਰੇ ਪਿਆਰ ਦੇ ਲਈ ਜਿਸ ਦੀ ਭਰਪੂਰੀ ਤੂੰ ਸਾਡੇ ਅੰਦਰ ਪਾਈ। ਮੇਰੇ ਮਾਲਕ ਹੁਣ ਤੂੰ ਸਾਡੇ ਨਾਲ ਨਾਲ ਜਾਈਂ, ਤੇਰੀ ਨਿਗਾਹਬਾਨੀ ਦੇ ਵਿੱਚ ਪਿਆਰੇ ਬਾਪ ਅਸੀਂ ਜਾਈਏ, ਬੇਟੇ ਦੇ ਸਾਥ ਦੇ ਵਿੱਚ ਜਾਈਏ ਔਰ ਪਵਿੱਤਰ ਆਤਮਾ ਦੀ ਭਰਪੂਰੀ ਦੇ ਵਿੱਚ ਤੇਰੇ ਘਰ ਤੋਂ ਜਾਈਏ।
ਬੁਰੇ ਔਰ ਬੁਰਾਈ ਤੋਂ ਸਾਨੂੰ ਬਚਾ ਕੇ ਰੱਖੀ। ਸਾਡੀਆਂ ਸੋਚਾਂ ਨੂੰ ਪ੍ਰਭੂ ਜੀ ਤੂੰ ਆਪਣੀਆਂ ਸੋਚਾਂ ਸਾਡੀਆਂ ਸੋਚਾਂ 'ਚ ਪਾ ਕੇ ਰੱਖੀ। ਮੇਰੇ ਮਾਲਕ ਜਿੱਥੇ ਵੀ ਜਾਈਏ ਤੇਰੀ ਸ਼ਾਂਤੀ ਲੈ ਕੇ ਜਾਈਏ, ਜਿੱਥੇ ਵੀ ਜਾਈਏ ਤੇਰੇ ਨਾਮ ਦੀ ਬਰਕਤ ਲੈ ਕੇ ਜਾਈਏ ਔਰ ਤੇਰੀ ਨਾਮ ਦੀ ਬਰਕਤ ਦਾ ਅਸੀਂ ਕਾਰਨ ਬਣੀਏ। ਛੋਟੇ ਰਸਤੇ 'ਤੇ ਸਾਨੂੰ ਚੱਲਦਾ ਰੱਖੀ। ਤੇਰੇ ਮਿੱਠੇ ਪਿਆਰੇ ਯਸੂ ਨਾਮ ਦੇ ਵਿੱਚ ਮੰਗਦੇ ਹਾਂ ਔਰ ਸਾਰੀ ਸੰਗਤ ਕਹੇ ਖੁਦਾਵੰਦ ਤੇਰਾ ਰਹਿਮ ਹੁਣ ਸਾਡੇ ਉੱਤੇ ਬਣਿਆ ਰਹੇ। ਜੋ ਖਾਣਾ ਅਸੀਂ ਖਾਵਾਂਗੇ ਉਸ ਖਾਣੇ ਨੂੰ ਪਵਿੱਤਰ ਕਰ। ਸ਼ੁਕਰਗੁਜ਼ਾਰੀ ਦੇ ਨਾਲ ਪ੍ਰਭੂ ਜੀ ਅਸੀਂ ਇਸ ਖਾਣੇ ਨੂੰ ਕਬੂਲ ਕਰਦੇ ਹਾਂ ਜੋ ਤੂੰ ਸਾਨੂੰ ਬਖਸ਼ਿਆ। ਜਿਨ੍ਹਾਂ ਹੱਥਾਂ ਨੇ ਬਣਾਇਆ ਉਹਨਾਂ ਦੇ ਉੱਤੇ ਆਪਣੀ ਕਿਰਪਾ ਔਰ ਬਰਕਤ ਪਾਏ। ਜੋ ਆਪਣੀ ਕਮਾਈ 'ਚੋਂ ਤੇਰੇ ਘਰ ਦੇ ਲਈ ਲੈ ਕੇ ਆਏ ਆ ਪ੍ਰਭੂ ਜੀ ਤੂੰ ਉਹਨਾਂ ਦੀ ਕਮਾਈ 'ਚ ਬਰਕਤ ਪਾਈ ਔਰ ਸਭ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰੀ। ਸਾਡੇ ਹੱਥ ਤੇਰੇ ਅੱਗੇ ਅੱਡੇ ਰਹਿਣ ਔਰ ਹਮੇਸ਼ਾ ਦਿੰਦੇ ਰਹਿਣ। ਮਸੀਹ ਯਸੂ ਦੇ ਨਾਮ 'ਚ ਮੰਗਦੇ ਹਾਂ ਔਰ ਸਾਰੀ ਸੰਗਤ ਕਹੇ ਖੁਦਾਵੰਦ ਤੁਹਾਨੂੰ ਆਪਣੀ ਸ਼ਾਂਤੀ ਰਹਿਮ ਔਰ ਆਪਣੇ ਪਿਆਰ ਦੇ ਵਿੱਚ ਬਣਾ ਕੇ ਰੱਖੇ ਔਰ ਆਪਣੇ ਖੰਭਾਂ ਦੇ ਘੇਰੇ ਦੇ ਵਿੱਚ ਛੁਪਾ ਕੇ ਰੱਖੇ। ਬਲੈਸ ਯੂ ਔਲ ਔਰ ਪ੍ਰਭੂ ਦੀ ਬਰਕਤ ਦੇ ਵਿੱਚ ਆਓ ਖੁਦਾਵੰਦ ਦੇ ਘਰੋਂ ਚੱਲੀਏ। ਆਓ ਇੱਥੇ ਜਿੰਨਾ ਸਮਾਂ ਅਸੀਂ ਬੈਠੀਏ ਆਪਣੀ ਗੱਲਬਾਤ ਦੇ ਰਾਹੀਂ ਉਸਦੇ ਨਾਮ ਨੂੰ ਉੱਚਾ ਕਰੀਏ। ਬਲੈਸ ਯੂ।